ਸਾਡੇ ਗੇੜ ਦੀ ਕੁੰਡੀ ਇੰਨੀ ਸਖਤ ਹੋ ਗਈ ਨਾ, ਮੈਂ ਸਭ ਲਾਉਣ ਲੱਗੀ ਟਾਈਮ ਲੱਗੀ, ਜ਼ਖਮ ਹੋਇਆ ਸੋ ਪਰ ਸਰਫ ਲੱਗੀ ਤੇ ਦਰਦ ਹੁੰਦਾ। ਚੈਨਲ ਨੂੰ ਜਿਹਨਾਂ ਨੇ ਨਹੀਂ ਕੀਤਾ ਸਬਸਕ੍ਰਾਈਬ, ਫਟਾਫਟ ਸਬਸਕ੍ਰਾਈਬ ਕਰ ਲਓ ਅਤੇ ਨਾਲ ਜਿਹੜਾ ਨਾ ਪਹਿਲਾਂ ਆਈਕਨ ਲਾਜ਼ਮੀ ਪ੍ਰੈਸ ਕਰ ਲਓ ਤਾਂ ਕਿ ਉਹਨੇ ਵਾਲੀਆਂ ਤਮਾਮ ਵੀਡੀਓ ਤੁਹਾਡੇ ਤੱਕ ਬਰ ਵਕਤ ਪਹੁੰਚ ਸਕਣ। ਕਹਿੰਦੇ ਲਾਈਕ ਕਰਨੀ ਅਤੇ ਸ਼ੇਅਰ ਕਰੋ ਦਿਲ ਖੋਲ੍ਹ ਕੇ। ਅਜੇ ਮੇਰੇ ਕੋਲ ਜਗ੍ਹਾ ਥੋੜ੍ਹੀ ਹੈ, ਕੋਈ ਅਲੱਗ ਅਲੱਗ ਸੈਪਰੇਟ ਜਗ੍ਹਾ ਕੋਈ ਬਣੀ ਹੈ, ਇਸ ਉੱਤੇ ਉੱਚੀ ਨੀਵੀਂ ਜਗ੍ਹਾ ਡਿੰਗੀ ਚੁੱਕੀ ਹੋ ਕੇ ਪੈ ਲੱਗਦੀ ਹੈ ਸਭ ਉੱਤੇ ਆਪਣੇ। ਤੁਸੀਂ ਕੁਛ ਹੋ ਲਵੋ ਕਿਉਂ ਕਿਉਂ ਸੁਭਾਅ ਮੈਂ ਤੋਤੇ ਨੇ ਖੋਲ੍ਹੇ ਸੀ ਆਪਣੇ ਗਲੇ, ਮੈਂ ਖੁੱਲ੍ਹੇ ਫਿਰੋ ਹਜ਼ਾਰ ਮੌਜਾਂ ਨਾਲ ਫਿਰਦੇ ਰਹੇ ਸਭ ਕੁੜੀਆਂ ਖੋਲ੍ਹੀਆਂ ਤਾਂ ਮੈਂ ਡੱਕਣਾ, ਫਿਰ ਮੈਂ ਕੁੜੀਆਂ ਮਾਰ ਰਹਿੰਦਾ ਉਹਨੇ ਅਤੇ ਮੈਂ ਹਾਂ ਭਾਈ ਜੀ ਤੁਸੀਂ ਵਾਪਸ ਤੁਸੀਂ ਆਪਣੇ ਘਰ thank you.
ਜ਼ਿਆਦਾ ਤੋਂ ਜ਼ਿਆਦਾ ਠੀਕ ਹੈ ਲਾਈਕ ਕਰੋ, ਕਮੈਂਟ ਕਰੋ, ਸਪੋਰਟ ਕਰੋ ਤਾਂ ਕਿ ਮੈਂ ਇੱਕ ਮਸ਼ੀਨ ਲੈ ਲਵਾਂ ਕੱਪੜੇ ਧੋਣ ਵਾਲੀ। ਹੱਥ ਨਾਲ ਨਹੀਂ ਧੋਣ ਹੁੰਦਾ, ਸਾਰਾ ਦਿਨ ਲੰਘ ਜਾਂਦਾ ਕੱਪੜੇ। ਨਾ ਮੈਨੇ ਚਨੇ ਕੀ ਦਾਲ ਵੀ ਰੱਖ ਦੀ ਸੀ ਸਾਥ ਹੀ, ਮੈਂ ਕਿਹਾ ਲੇਟ ਨਾ ਹੋ ਜਾਏ। ਫਟਾਫਟ ਸੁਣੋ ਅਬ ਜੀ ਜੀ ਬਹੁਤ ਸ਼ਾਕਾ ਬਣੇ ਹੋ, ਮਾੜੇ ਕੀ ਕਿਆ ਬਣੇ ਹੋ ਤੁਸੀਂ? ਤੁਸੀਂ ਮਾੜੀ ਵੀਡੀਓ ਨਹੀਂ ਪੂਰੀ ਵੇਖ ਰਹੇ? ਕਿਉਂ ਨਹੀਂ ਵੇਖ ਰਹੇ ਤੁਸੀਂ? ਭਾਈ ਵੀ ਤੁਸੀਂ ਕਿਆ ਕਰੋਗੇ ਜੀ? ਮੈਨੂੰ ਬਹੁਤ ਸ਼ੌਕ ਹੈ ਬੜੀ ਪਿਆਰੀ ਲੱਗਦੀ ਜ਼ਬਾਨ। ਅੱਛਾ ਨਾ ਬਾਹੋ ਨਾ ਕਿਆ ਬਣੇ ਬਹੁਤ ਪਿਆਰਾ ਲੱਗਦਾ ਜੀ ਮਾਂ ਨੂੰ।
ਮੈਂ ਜੀ ਕੱਪੜੋਂ ਖਰੀਦਿਆ ਨਾ ਅਗਰ ਮਸ਼ੀਨ ਹੋ ਨਾ ਕੋਈ ਹੈ ਦੁਪਹਿਰ ਦੇ ਟਾਈਮ ਪਰ ਕਿਨੇ ਸਰ ਉੱਤੇ ਲੇਕਿਨ ਮਜ਼ਬੂਰੀ ਹੈ ਪਹਿਲੇ ਵੀ ਰੋਕ ਕੇ ਬੰਦਾ ਮਰਨਾ ਪੜਤਾ ਕਿ ਟਾਈਮ ਲੱਗ ਜਾਂਦਾ ਸਾਡੇ ਵਿਹਲੇ ਹੋ ਗਏ ਜੀ ਵੀ ਬਸ ਇਹ ਵਲੌਗ ਤੁਹਾਡਾ ਹੋ ਗਿਆ ਕੰਪਲੀਟ ਮੇਰੇ ਪਿੱਛੇ ਦੇਖ ਰਹੇ ਹੋ ਤੁਸੀਂ ਕੱਪੜੇ ਸਾਰੇ ਮੈਂ ਫੈਲਾ ਦਿੱਤੇ ਹੈ ਗਿੱਲੇ ਸੁੱਕਣਗੇ ਤਾਂ ਫਿਰ ਲਾ ਲਵਾਂਗੇ ਸੁਬਹ ਤੱਕ ਸੁੱਕਣਗੇ ਜਾ ਕੇ ਅਤੇ ਹੁਣ ਅਸੀਂ ਕਰਦੇ ਹਾਂ ਆਪਣੇ ਵਲੌਗ ਦਾ ਇੱਥੇ ਐਂਡ ਅਤੇ ਤੁਸੀਂ ਕਿਤੇ ਨਹੀਂ ਜਾਣਾ ਲਾਈਕ ਕਮੈਂਟ ਸ਼ੇਅਰ ਕਰਨਾ ਵੀਡੀਓ ਕੰਪਲੀਟ ਵਾਚ ਕਰਨੀ ਸਕਿਪ ਨਹੀਂ ਕਰਨੀ ਅਤੇ ਮੈਨੂੰ ਪੂਰਾ ਪੂਰਾ ਸਪੋਰਟ ਕਰਨਾ ਠੀਕ ਹੈ ਜੀ ਬਾਏ ਬਾਏ।